सरबजीत सिंह धुंदा पंथ के एक प्रसिद्ध कथावाचक हैं। वो सरी विच आए सी हाल ही अते उत्थे गुरुद्वारियां विच जाके उन्होंने कई थावां ते डिस्कोर्सिस कीते। उन्हां दा मुख मकसद यही हुंदा कि गुरबाणी नूं असीं समझ सकीए अते गुरबाणी विचों समझ के असीं अपने जीवन विचों चीज़ां नूं ग्रहण कर सकीए। सारी टीम गुरुद्वारियां विच जाके जिथे भी उन्होंने कथा की उत्थे जाके असीं रिकॉर्डिंग की। नानक नाम वखाणे रहे एकांत। परिवार छड़न दी लोड़ नहीं, परिवार विच रह के मन एकांत रखना है। रहे एकांत एको मन वसिया आसा महे निरास अगम अगोचर देख दिखाए नानक तां का दासो। नानक दा दास है जिन्हें अगम परमात्मा नूं वेख के विखा दिता कि दस अज शरीर ते कपड़ा पाया कित्थों लिआउंदे जी, रोटी कितों खाते जी। सवाल किया महाराज ने उन्हें, वो की जवाब देंगे सुनना जी। हाटी बाटी रहे निराले ना असी दुकाना पाइया ने, जोगी कहते साड़िया दुकाना नहीं है, ना असी कोई फैक्ट्री है, ना साड़ा कोई कारखाना, ना असी जमीन बीजते हैं, ना साड़ी कोई फसल वाड़ी है। हाटी बाटी रहे निराले फिर कहते रूख बिरख उदयान ने, रुखां दे थले रात कट लैने अगे तुर पैने, रुखां थले सौ जाने अगे तुर पैने। खांदे की कंद मूल आहारो खाई है औदू बोले ज्ञाने। कंद मूल मूलियां दे पत्ते खा ले, लकड़ां दे साग खा ले, जो भी मिलिया सानू ये खा लिया, असीं इहो खुराक खाने, ये साडा नियम है। तुहाडा धर्म कर्म की है? तीर्थ नहाई है तीर्थां ते असीं नहाउने, सुख फल पाई है सुखां दे फल दी प्राप्ति हुंदी है। तीर्थ नहाई है सुख फल पाई है मैल ना लागै काई, इहदा सानूं तीर्थां ते नहाउणा मैल, इह जोगी कहिंदे, इह जोगियां दा मत है तीर्थां ते नहाउणा सुख मिलदा। गुरमत दा मत होर है, पर साडे ना सरगोधा कलोनी एक बार लुधियाने दी गल है, कथा करके दास बाहर निकलिया ते इक बजुर्ग मैनूं जोड़े घर के खलोता दफ्तर च, कहता ज्ञान जी दो विचार करनी, मैं करो जी। कहते तुम कहते हो कि तीर्थां ते इनान किए मुक्ति नहीं मिलनी, बाणी च लिखिया। मैं जी कितने लिखे? कहते तीर्थ नहाइए सुख फल पाइए, बापू ने घुत होगी होंगी सी बेचारे। मैं तुम्हें पता कहते बाणी च लिखिया ना? मैं जी बिल्कुल गुरु नानक साहब जी लिखिया। कहते फिर इतने लिखिया भी तीर्थ नहाइए सुख फल पाइए, तीर्थां ते नहाउणा सुख के फल की प्राप्ति होंगी। मैं कहा जी अगली तुक पढ़ो ना, भी तीर्थ नहाइए सुख फल पाइए मैं ना लागे काई। गोरख पूत गोरख का पुत्र गोरख का चेला लोहा रीपा बोले जोग जुगत बिद साई, ये जोग की विधि है गुरमति नहीं। वो मेरे ना सुन के फिर मनिया नहीं। मैं कहा जी कोई होर भी बाणी की तुक आती है? नहीं होर करी आती मैनू, पर तीर्था के ना होना मुक्ति मिलती मैं। कह मैं सुनी गया जी, दो मिनटा बाद मैं एक मैंबर आने के कारण कहता ज्ञानी जी इन्हें नहीं मनना। मैं क्या क्यों? कहते इन्हों बसा जा तीर्था से, यह संगरांद वाले दिन बसा कटते इन्होंने तुक अपनी बसा के अगे लाई। मैं क्या फिर तो इन्होंने बाबा नानक भी शायद समझा ना सके क्योंकि धंधा बना लिया इन्होंने। इन्हें बाबे ने भी कहना बाबा लिखा तो तू ही है ना, वक्री गल है जोगियों वास्ते लिखा, जो असी वरत लिया तो फिर कि माड़ी गल है। हूँ जे दिया भी बसा संगरांद वाले दिन जाती हो कमाई होंगी हो 70-80 हज़ार रुपया, मेरे वर्ग प्रचारकता के मूँह से ए हथ दे तू चुप कर साडा धंधा बंद हों, उ 50-50, 100-100 की टिकट ला के लै लेना, चुभियां मराई जानियां, मत साड़ी उ है अकल उ है, पानी दुध च पा पा बेची जाना, कुड़ियाँ असी मारी जानियां, सब्जियां टीके लाई जाने, कपड़े असी करी जाने, सरकारी ग्रांटा खाई जानिया, मत बदलनी कोई नहीं, सोच होर करनी। एक तो आँदी सी उस बापू को भी वही बस अगे लिखण करके याद होगी, उदा कहीं उन्हें याद की होनी है। बस अगे बैनर बना के लाया भी तीर्थ नहाई है सुख बल पाई है। मैं क्या अगली लिख लो बापू जी भी गोरख पूत लोहा रीपा बोले, पता तो लग जाए ना जोगियां की बस जान रही है, भी पूरी तुक लिख लो पता लगे भी गोरखनाथ की बस जान रही है, गुरमती तो नहीं कम से कम हैगी। गुरबाणी दियां अद्धियां अद्धियां तुकां लै के जिन्ना कि सानू गुमराह किया गया ना, तुसी अंदाजा नहीं ला सकते। लिया गुरबाणी दियां तुकां ही ने,
ਆ ਬਾਬੇ ਵੀ ਕਰਦੇ ਨੇ ਭਲਾ ਬਣ ਜਾਂਦੀਆਂ ਉਹਦੀਆਂ ਤੁਕਾਂ ਲੈ ਕੇ ਸਾਨੂੰ ਲੁੱਟੀ ਜਾਂਦੇ ਨੇ ਤੇ ਨਾਲੇ ਵੀ ਬਾਣੀ 'ਚ ਲਿਖਿਆ ਜੀ ਬਹਿ ਕੇ ਗੱਲ ਤੇ ਕਰ ਲਿਖਿਆ ਬਾਣੀ 'ਚ ਪੂਰਾ ਸਿਰਲੇਖ ਪੜੋ ਤੁਸੀਂ ਕਿਸੇ ਵਿਦਵਾਨ ਦਾ ਆਰਟੀਕਲ ਪੜ੍ਹਦੇ ਹੋ ਦੋ ਤੁਕਾਂ ਲੈ ਕੇ ਵਿੱਚੋਂ ਗੱਲ ਕਲੀਅਰ ਨਹੀਂ ਹੁੰਦੀ ਜਿੰਨੇ ਤੱਕ ਪੂਰਾ ਆਰਟੀਕਲ ਨਹੀਂ ਪੜ੍ਹਦੇ ਤੁਸੀਂ ਗੁਰੂ ਪਾਤਸ਼ਾਹ ਦੇ ਸ਼ਬਦਾਂ ਨੂੰ ਸਮਝੋ ਬਾਣੀ ਦਾ ਇੱਕ ਨਿਯਮ ਹੈ ਜੀ ਲਿਖਣ ਦਾ ਗੁਰੂ ਪਾਤਸ਼ਾਹ ਦਾ ਗੁਰੂ ਪਾਤਸ਼ਾਹ ਜਦੋਂ ਕਿਸੇ ਗੱਲ ਨੂੰ ਖੋਲ੍ਹਦੇ ਨੇ ਰਹਾਓ ਦੇ ਬੰਦ ਵਿੱਚ ਨਿਚੋੜ ਦਿੰਦੇ ਨੇ ਬਾਕੀ ਬੰਦ ਉਸੇ ਰਹਾਓ ਦੇ ਬੰਦ ਦੀ ਵਿਆਖਿਆ ਕਰਦੇ ਨੇ ਜੇ ਫਿਰ ਵੀ ਸਮਝ ਨਾ ਆਵੇ ਉਸੇ ਸ਼ਬਦ ਤੋਂ ਪੰਜ ਸ਼ਬਦ ਅਗਲੇ ਪੜ੍ਹ ਲਓ ਪੰਜ ਪਿਛਲੇ ਪੜ੍ਹ ਲਓ ਪਤਾ ਲੱਗ ਜੂ ਗੁਰੂ ਸਾਹਿਬ ਇਸ ਸ਼ਬਦ ਵਿੱਚ ਕੀ ਕਹਿਣਾ ਚਾਹੁੰਦੇ ਨੇ ਇਹ ਨਿਯਮ ਹੈ ਬਾਣੀ ਦਾ ਪਰ ਆ ਗਈ ਸਾਡੇ ਵਰਗਿਆਂ ਦੇ ਹੱਥ ਅਸੀਂ ਆਪਣੇ ਹਿਸਾਬ ਨਾਲ ਕਿਹਾ ਜੀ ਦੁਕਾਨ ਨਾ ਮੇਰੀ ਬੰਦ ਹੋਵੇ ਬਸ ਇਹ ਸਮਝ ਨਾ ਆਵੇ ਕਿਸੇ ਨੂੰ ਤੇ ਸਿੱਖੋ ਜਾਗਣਾ ਪੈਣਾ ਨਹੀਂ ਤੇ ਕਾਲੇ ਅੱਖਰਾਂ ਸਾਡਾ ਨਾਂ ਲਿਖਿਆ ਜਾਣਾ ਵੀ ਆਪਣੇ ਬੱਚੇ ਤੱਕ ਵਾਰ ਦਿੱਤੇ ਮੈਂ ਸਿਧਾਂਤ ਨੂੰ ਬਚਾਉਣ ਲਈ ਤੁਸੀਂ ਕਮਲਿਆਂ ਦੇ ਹੱਥ ਸਾਰਾ ਕੁਝ ਆਪਣਾ ਜਿਹੜਾ ਦੇ ਬੈਠੇ ਹੋ ਸਾਨੂੰ ਸਾਹਮਣਾ ਪੈਣਾ ਅੱਜ ਪੜ੍ਹੇ ਲਿਖੇ ਨੂੰ ਸਮਝਾਉਣਾ ਪੈ ਰਿਹਾ ਅਨਪੜ੍ਹਤਾ ਦੀ ਤੇ ਗੱਲ ਹੀ ਬਹੁਤ ਦੂਰ ਦੀ ਰਹੀ ਅੱਜ ਪੜ੍ਹੇ ਲਿਖੇ ਟੀਚਰ ਨੂੰ ਸਮਝਾਉਣਾ ਪੈ ਰਿਹਾ ਉਹ ਹੋਰ ਹੀ ਕਿਸੇ ਦਾ ਮਤ ਪ੍ਰਚਾਰੀ ਜਾਂਦਾ ਅਸੀਂ ਬੱਚਿਆਂ ਦੇ ਕੈਂਪ ਲਾਉਣ ਜਾਂਦੇ ਪਿੰਡਾਂ ਵਿੱਚ ਸਰਕਾਰੀ ਗੈਰ ਸਰਕਾਰੀ ਸਕੂਲਾਂ ਵਿੱਚ ਕਈ ਵਾਰੀ ਟੀਚਰਾਂ ਦੇ ਨਾਲ ਸਾਨੂੰ ਗੁਰਮਤਿ ਦੀਆਂ ਕਲਾਸਾਂ ਲਾਉਣੀਆਂ ਪੈਂਦੀਆਂ ਤੇ ਮੱਥੇ ਨੂੰ ਹੱਥ ਮਾਰੀ ਦਾ ਮਨਾ ਟੀਚਰ ਵਿਦਿਆਰਥੀ ਨੂੰ ਤੇ ਗੁਰਮਤਿ ਸਮਝਾਉਣੀ ਪੈ ਰਹੀ ਹੈ ਇੱਥੇ ਟੀਚਰ ਨੂੰ ਵੀ ਗੁਰਮਤਾਂ ਨਹੀਂ ਪਤਾ ਕੋਈ ਕਿਸੇ ਡੇਰੇ ਨਾਲ ਜੁੜਿਆ ਕੋਈ ਤੇ ਜੇ ਟੀਚਰ ਡੇਰੇ ਨਾਲ ਜੁੜਿਆ ਹੋਏਗਾ ਬੱਚਿਆਂ ਨੂੰ ਕੀ ਪੜਾਉ ਅੰਦਾਜ਼ਾ ਲਾਓ ਭਲਾ ਜੇ ਟੀਚਰ ਮਨਮਤ ਨਾਲ ਜੁੜਿਆ ਹੋਏਗਾ ਉਹ ਬੱਚੇ ਨੂੰ ਕੀ ਪੜਾਏਗਾ ਅੰਦਾਜ਼ਾ ਲਾਇਆ ਕਦੇ ਬੱਚੇ ਦੇ ਅੰਦਰ ਕਿਹੜੀ ਸਿੱਖੀ ਪਾਏਗਾ ਜੀ ਉੱਥੇ ਡੇਰੇ ਵਾਲਾ ਪ੍ਰਚਾਰ ਕਰੇਗਾ ਮਨਮਤ ਦਾ ਪ੍ਰਚਾਰ ਕਰੇਗਾ ਉਹ ਜੀ ਵਿਚਾਰ ਹੋ ਜਾਏਗਾ ਹੁਣ ਗੱਲ ਕਿਹੜੀ ਪਿਆਰੀ ਕਿ ਗੋਰਖ ਪੂਤ ਲੋਹਾ ਰੀਪਾ ਬੋਲੇ ਜੋਗ ਜੁਗਤ ਵਿਦ ਸਾਈ ਗੁਰਦੇਵ ਨੇ ਆਖਿਆ ਹਾ ਤਰੀਕਾ ਨਹੀਂ ਰੱਬ ਪਾਉਣ ਦਾ ਮੇਰਾ ਸਿੱਖ ਦੁਕਾਨ ਨਹੀਂ ਕਰੇਗਾ ਮੇਰਾ ਸਿੱਖ ਵਾਹੀ ਨਹੀਂ ਕਰੇਗਾ ਸਿੱਖ ਬਿਜ਼ਨਸ ਵਪਾਰ ਨਹੀਂ ਕਰੇਗਾ ਧੰਦਾ ਕਰੇਗਾ ਪਰ ਇੰਝ ਕਰੇਗਾ ਜਿਵੇਂ ਕਮਰ ਉੱਪਰ ਚਿਕੜ ਤੇ ਰਹਿ ਕੇ ਆਪਣੇ ਆਪ ਨੂੰ ਚਿਕੜ ਤੋਂ ਬਚਾ ਕੇ ਰੱਖਦਾ ਆਹ ਹੈ ਜੀ ਤਰੀਕਾ ਆਹ ਹੈ ਬੰਦਗੀ ਆ ਸੁਣਿਓ ਗੱਲ ਹਾਟੀ ਬਾਟੀ ਹੱਡੀਆਂ ਗੱਡੀਆਂ ਦੁਕਾਨਾਂ ਸ਼ਹਿਰ ਹਾਟੀ ਬਾਟੀ ਨੀਂਦ ਨਾ ਆਵੇ ਇਹ ਗੁਰਮਤਿ ਹੈ ਰਹਿਣਾ ਦੁਕਾਨ ਤੇ ਪਰ ਉਤਾਰਾਂ ਦੀ ਨੀਂਦ ਨਹੀਂ ਸੋਣਾ ਹਾਟੀ ਬਾਟੀ ਨੀਂਦ ਨਾ ਆਵੇ ਪਰ ਘਰ ਚਿੱਤ ਨਾ ਡੁਲਾਈ ਦ੍ਰਿਸ਼ਟੀ ਬਣਨਾ ਪਰ ਆਪਣੇ ਚਿੱਤ ਨੂੰ ਪਰਾਏ ਘਰ ਡੋਲਣ ਨਹੀਂ ਦੇਣਾ ਆਪਣੇ ਮਨ ਨੂੰ ਪਰਾਈ ਔਰਤ ਵੱਲ ਜੇ ਨਿਗਾਹ ਜਾਵੇ ਤੇ ਕਹਿਣਾ ਮੇਰੀ ਮਾਂ ਵਰਗੀ ਹੈ ਮੇਰੀ ਭੈਣ ਵਰਗੀ ਹੈ ਮੇਰੀ ਧੀ ਵਰਗੀ ਹੈ ਪਰ ਘਰ ਚੇਤਨਾ ਡੁਲਾਈ ਗੁਰਮਤਿ ਹੈ ਹਾਟੀ ਬਾਟੀ ਨੀਂਦ ਨਾ ਆਵੇ ਪਰ ਘਰ ਚੇਤਨਾ ਡੁਲਾਈ ਬਿਨ ਨਾ ਆਵੇ ਮਨ ਟੇਕ ਨਾ ਟਿਕੇ ਬਿਨਾਂ ਨਾਮ ਤੋਂ ਮਨ ਨਹੀਂ ਟਿਕੇਗਾ ਭਾਵੇਂ ਪਰਿਵਾਰ ਜਿੱਥੇ ਮਰਜ਼ੀ ਛੱਡ ਕੇ ਤੁਰੇ ਫਿਰੋ ਭਾਵੇਂ ਜੰਗਲ ਚਲ ਜਾਓ ਗ੍ਰਹਿ ਤਜ ਬਾਬਾ ਕਬੀਰ ਜੀ ਗ੍ਰਹਿ ਤਜ ਬੰਨ ਖੰਡ ਜਾਈਏ ਤੂੰ ਘਰ ਛੱਡ ਦੇ ਜੰਗਲ ਚਲਾ ਜਾ ਪੱਤੇ ਖਾਣੇ ਸ਼ੁਰੂ ਕਰ ਦੇ ਸੁੱਕੇ ਲੱਕੜਾਂ ਦੇ ਸੱਕ ਖਾਣੇ ਸ਼ੁਰੂ ਕਰ ਦੇ ਤੂੰ ਸੋਚੇ ਵਿਕਾਰ ਨਹੀਂ ਆਏਗਾ ਇਹ ਗਲਤ ਹੈ ਤੇਰੀ ਸੋਚ ਵਿਕਾਰ ਦਾ ਸੰਬੰਧ ਖੁਰਾਕ ਨਾਲ ਨਹੀਂ ਵਿਕਾਰ ਦਾ ਸੰਬੰਧ ਵਿਚਾਰਾਂ ਨਾਲ ਹੈ ਖੁਰਾਕ ਤਾਂ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਹਰੀ ਸਿੰਘ ਨਲੂਏ ਦੀ ਕਿੰਨੀ ਹੋਏਗੀ ਪਰ ਜਦੋਂ ਵਿਕਾਰਾਂ ਦੀ ਗੱਲ ਆਈ ਬਾਨੂ ਬੇਗਮ ਇੱਕ ਪਠਾਣਾ ਦੀ ਬੱਚੀ ਆਈ ਉਹ ਕਹਿੰਦੀ ਮੈਨੂੰ ਤੇਰੇ ਵਰਗਾ ਆਪਣੀ ਕੁੱਖ 'ਚ ਪੁੱਤਰ ਚਾਹੀਦਾ ਖੁਰਾਕ ਬੜੀ ਸੀ ਮਨ ਤੇ ਕੰਟਰੋਲ ਇੰਨਾ ਸੀ ਕਹਿੰਦਾ ਇਹ ਬਾਹਰ ਚਲੀ ਜਾ ਮੇਰੇ ਤੰਬੂ 'ਚੋਂ ਨਿਰਾਸ਼ ਹੋ ਕੇ ਇੱਕ ਲਫ਼ਜ਼ ਜਾਣ ਲੱਗਿਆ ਕਹੇਗੀ ਸਿੱਖਾਂ ਦਾ ਬਹਾਨ ਜਰਨੈਲ ਹੈ ਤੂੰ ਮੈਂ ਤਾਂ ਸੁਣਿਆ ਸੀ ਸਿੱਖਾਂ ਕੋਲ ਤੇ ਗੁਰੂ ਕੋਲ ਆਵੇ ਕੋਈ ਖਾਲੀ ਨਹੀਂ ਜਾਂਦਾ ਮੈਨੂੰ ਖਾਲੀ ਕਰ ਰਹੇ ਇਹ ਬਾਨੂ ਬੇਗਮ ਪਠਾਣਾ ਦੀ ਇੱਕ ਬੱਚੀ ਸੀ ਜਿਹੜੀ ਆਪਣੇ ਮੰਗੇਤਰ ਦੇ ਨਾਲ ਇੱਕ ਪਹਾੜੀ ਦੀ ਚੋਟੀ ਉਹਦੇ ਲੁਕੀ ਸੀ ਮੰਗੇਤਰ ਨੂੰ ਉਹਨੇ ਪਸੰਦ ਇਸ ਕਰਕੇ ਕੀਤਾ ਸੀ ਪਠਾਣ ਬੜਾ ਯੋਧਾ ਸੀ ਪਰ ਉਹਨੇ ਉਹਨੂੰ ਪਹਿਲੀ ਵਾਰ ਕੰਮ ਦੇ ਵੇਖਿਆ ਕੰਨ ਦੇ ਲਾਗੇ ਉਹਦੀ ਪਸੀਨਾ ਟਪਕਦੇ ਵੇਖਿਆ ਉਹਨੇ ਆਖਿਆ ਮੈਂ ਤੇਰੇ ਕੋਲੋਂ ਲੋਕੀ ਕੰਮ ਦੇ ਵੇਖਿਆ ਜੇ ਪਹਿਲੀ ਵਾਰ ਮੈਂ ਤੈਨੂੰ ਕੰਮ ਦੇ ਵੇਖਿਆ ਤੂੰ ਵੀ ਕਿਸੇ ਤੋਂ ਡਰਦਾ ਉਹਨੇ ਆਖਿਆ ਹਾਂ ਮੈਂ ਸਿੱਖਾਂ ਦੇ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਤੋਂ ਡਰਦਾ ਹਾਂ ਬਾਨੂ ਬੇਗਮ ਨੇ ਕਿਹਾ ਫਿਰ ਇਹ ਗੱਲ ਹੈ ਤੇ ਫਿਰ ਮੈਂ ਤਾਂ ਸੋਚਿਆ ਸੀ ਤੂੰ ਬਹਾਦਰ ਹੈ ਮੇਰੀ ਕੁੱਖ 'ਚੋਂ ਤੇਰੇ ਵਰਗਾ ਯੋਧਾ ਪੈਦਾ ਹੋਵੇ ਜੇ ਤੇਰੇ ਤੋਂ ਵੀ ਕੋਈ ਬਹਾਦਰ ਹੈ ਤੇ ਮੈਂ ਤਮੰਨਾ ਉਹਦੇ ਸਾਹਮਣੇ ਆਪਣੀ ਜ਼ਾਹਰ ਕਰਾਂਗੀ ਚਲੇਗੀ ਜਿੱਦ ਕਰਕੇ ਸਰਦਾਰ ਹਰੀ ਸਿੰਘ ਨਲੂਆ ਸਿੱਖਾਂ ਦਾ ਮਹਾਨ ਹੋ ਕ੍ਰਾਂਤੀਕਾਰੀ ਯੋਧਾ ਆਪਣੇ ਤੰਬੂ ਵਿੱਚ ਬੈਠਾ ਹੈ ਇੱਕ ਇਜਾਜ਼ਤ ਲੈ ਕੇ ਤੰਬੂ ਚਲੇ ਗਈ ਵਾਰਤਾਲਾਪ ਕੀਤੀ ਮੇਰੀ ਤਮੰਨਾ ਹੈ ਮੇਰੀ ਕੁੱਖ ਤੋਂ ਤੇਰੇ ਵਰਗਾ ਯੋਧਾ ਪੈਦਾ ਹੋਵੇ ਭਾਵਨਾ ਕੀ ਸੀ ਕਾਮ ਸਿਰ ਨੂੰ ਚੜ ਗਿਆ ਸਰਦਾਰ ਹਰੀ ਸਿੰਘ ਨੇ ਗੱਲ ਕਹੀ ਚਲੀ ਜਾ ਮੇਰੇ ਤੰਬੂ 'ਚ ਬਾਹਰ ਤੁਰ ਲੱਗਿਆ ਮਿਹਣਾ ਮਾਰਿਆ ਉਹਨੇ ਆਖਿਆ ਜੇ ਤੂੰ ਚਾਹੁੰਦੀ ਹੈ ਕਿ ਮੇਰੇ ਵਰਗਾ ਪੁੱਤਰ ਹੋਵੇ ਮਾਣ ਹੈ ਇਹ ਹੰਕਾਰ ਨਹੀਂ ਹੈ ਸਿੱਖ ਨੂੰ ਮਾਣ ਹੈ ਕਹਿੰਦਾ ਫਿਰ
मेरे वर्गा ते मैं ही हाँ, ओदा भावे तू मेरी हाम उम्र है, मैं धर्म की दुनिया में तेन मां का रुतबा दे के सत्कार देना हाँ। और बानू बेगम पिघल गई, कहती मैं तो सोचा सी सिख बाहरों ताकतवर ने ते अंदरों भी बड़े ताकतवर ने, कि अंदरों भी बबर शेर ने, वे वे ब्रह्म ज्ञानी अखवाण वाले, वे वे तपी अखवाण वाले के बलात्कार के के चले, सरदार हरि सिंह नलुए वर्गा भी तो ब्रह्म ज्ञानी होगा, हरि सिंह नलुए वर्गा भी को क्रांतिकारी, जो बानू बेगम आई हो, इच्छा लैके आई हो, दुनियावी तौर पर मां का रुतबा दिता हो। मैं गल खुराक की कर रहा, खुराक हरि सिंह नलुए की तुम अंदाजा भी नहीं ला सकते कि होगी, पर मन के कंट्रोल वेखो कि मन अपने आप पकड़ च कि रखे। बानू बेगम पिघल गई, सारी जिंदगी उन्हें खुफिया एजेंसी का काम किया सिखा ले, अंदर दिया रिपोर्टा पूरी पठाना की बची सी, रिपोर्टा लिया लिया के सिद्धो तुहाडी कौम की सेवा करती रही, प्रभावित कितों आई तुहाडे बुजुर्ग के किरदार को, तुहाडे योद्धे के किरदार को, अज कित्थे गया किरदार, अज कित्थे गया इखलाकी जीवन, अज सगे प्यो की पुत्र जिम्मेवारी लैण नूं तैयार नहीं, पाठ बड़े हो रहे हैं, बहुत पाठ हो रहे हैं, बड़े नगर कीर्तन हो रहे हैं, बहुत प्रभात फेरियां निकल रही ने, सरूप महाराज के हर 10-15 साल बाद बिरद हो रहे हैं, अग्नि भेट हो रही है, नवे सरूप छप रहे हैं, सौ चौथे की उथे दाज कर्म कि सकियां ने, समाजिक बुराइया सिर चढ़ के बोल दिया ने, लीडर जिम्मेवारियां एहसास करा पै रही ने, अपन जिम्मेवारियां सामने सत्ता में आना बड़ा सौखा है, पर उस तो बाद जिम्मेवारी की होंगी है चेता करा पै रहा है। पिघल ग्रे ताज बन खंड जाई है, घर छंड के बन खंड जाइए, झुण खाई है कंधा, कंध मूर खा लो, सुके पत्ते नहीं खा लो पाओ, अजो बेकार ना छोड़ई, अजो बेकार ना छोड़ई, कौन बोला जी, पापी मन मंदा, ये पापी मंदा मन जेड़ा है ये ते सुके पत्ते खा के भी बेकार भोगन नहीं आता, यदा अर्थ मन का मन सही लैन से लिया तेरे वास्ते विचार जरूरी ने, इन समझा, तू तो बैठा चौंकड़ा मारी जाने मन जंग कर, जो जन लूजे मन स्यो, जो जन लूजे मन स्यो से पूरे प्रधाना, पूरा प्रधान हो जिन्हों मन जंग करनी आ गई, जिन्हों अपने अंदर दिया बुरिया आदतों ना लड़ना आ गया, गुआढ़िया लड़ना तो बड़ा सुख है, अपन बुरी आदतों ने लड़ना औखा है, मन कंट्रोल करना। तुरै जा रहा एक बंदा हलवाई की दुकान से जलेबियां निकल रही ने, रुक गया, मैं कई जलेबियां लेना, जो ही दुकान पर वन लगा हलवाई की निगाह पै गया, आ जा भाई आ जा जलेबियां लैन आया, हाथ मारिया कहता पर्स नहीं है, घर रह गया, पैसे नहीं है मेरे को, कहता आ जा कोई गल नहीं उधार लै जा कल दे दी, जो ही दुकान से चढ़ लगा फिर ख्याल आया फिर मुड़ गया, हलवाई ने फिर आवाज मारी, तू अजीब बंदा भाई आ जा ले जा, मैं क्या कल दे दी पैसे, बंदे ने जवाब बड़ा प्यारा दिता, कहता मैं सोचे उधार ही करना तेरे ना जो करना मन ना ही कर लेनी है, चित करता सी जलेबी खाने पर जे पंजां दसां दियां लै लिया ना सारी रात नींद नहीं आनी भी दसां दा कर जाइया, जिदन प्यारे मन ना उधार करना आ गया ना समाजिक बुराइयां खत्म हो जाएगियां, दुनिया ते जिंदगी जूनी आ जाएगी, सानू समझ आ जाएगी जिन्हिया भी लोड़ा ने इन्हों का थो लोड़ ते थोड़ सकियां भैणा ने, लोड़ ते थोड़े बड़ा डूंगा संबंध आपस में जिदा लोड़ ते थोड़ जिन्हिया लोड़ा वादियां उन्नियां थोड़ा पैनिया जाती, उदाहरण देवा शौकी जी कार्च पति पत्नी बैठे ने, पति पत्नी ने पूछता भागा वाली रात को सब्जी कि बनाई है, पत्नी कहती आप दुपहरे बनाई सी रात का अपना चार जाने का सर जाना है, जिनी सब्जी है ये अपना रात का गुजारा हो जाना है, दुपहरे बनाई सी, पत्नी ठीक है 15 मिनटों बाद एक फोन आता है पति को, 4-5 दोस्त आ रहे हैं पति को मिलने वास्ते, हूँ पता भी रोटी का टाइम होया हूँ सब्जी थुड़ गई है क्योंकि 4-5 मैंबर और वध गए ना, पत्नी पति को कहती है फिर बाजारों को हरी सब्जी ले आओ दोस्त तुहाडे आ रहे हैं, तुर लगाओ तो दोस्त भी आ गए हैं, उन्होंने जल पानी छकाया सब्जी थुड़ गई है क्योंकि 4-5 मैंबर वध गए ने, जो ही दोस्त आए ने उन्होंने जल पानी छकाया, उन्होंने कहता चंगा 10 मिनट मैं बाजारों आऊँ तुम बैठो, कहते नहीं नहीं असं तो अगे जाना है, कि कोई गल साझी नहीं सी हुई भी तुम रोटी खानी है कि नहीं खानी,
ਅਸੀਂ ਤੇ ਚੱਲੇ ਸੀ ਸਿਰਫ ਜਲ ਪਾਣੀ ਛਕਣਾ, ਮਿਲਦੇ ਆ ਤੁਹਾਨੂੰ ਪ੍ਰਸ਼ਾਦਾ ਸਾਡਾ ਅੱਗੇ ਕਿਸੇ ਦੇ ਘਰ ਤਿਆਰ ਹੈ। ਉਹ ਚਲੇ ਗਏ, ਸਬਜ਼ੀ ਫਿਰ ਪੂਰੀ ਹੈ, 5 ਮਿੰਟ ਪਹਿਲਾਂ ਥੁੜ ਗਈ ਸੀ ਨਾ, 5 ਮਿੰਟ ਬਾਅਦ ਫਿਰ ਪੂਰੀ ਆ ਗਈ ਹੈ। ਕਿਉਂ? ਕਿਉਂਕਿ ਲੋੜ ਵੱਧ ਗਈ ਸੀ, 5 ਬੰਦਿਆਂ ਦੀ ਲੋੜ ਕਰਕੇ ਪਿੱਛੇ ਸਬਜ਼ੀ ਦੀ ਥੋੜ ਪੈ ਗਈ। ਤੁਹਾਡੇ ਕੋਲ ਅੱਜ 2 ਲੱਖ ਹੈ, ਤੁਹਾਡੇ ਕੋਲ 2 ਲੱਖ ਜਮ੍ਹਾਂ ਹੈ, ਪਰ ਲੋੜ ਪੈ ਗਈ ਹੈ 4 ਦੀ, 2 ਦੀ ਥੋੜ ਪੈ ਗਈ, ਮਗਰੀ 2 ਥੁੜ ਗਏ। ਜਿੰਨੀਆਂ ਬੰਦਿਆਂ ਲੋੜਾਂ ਵੱਧਦੀਆਂ ਜਾਣਗੀਆਂ ਉਹਨੀਆਂ ਪਿੱਛੇ ਇਹ ਸਕੀਆਂ ਭੈਣਾਂ ਨੇ। ਇਹ ਹੁਣ ਤੇਰੀ ਆਪਣੀ ਮਰਜ਼ੀ ਹੈ, ਲੋੜ ਤੇ ਥੋੜ ਇਹਨਾਂ ਨੂੰ ਕਿਵੇਂ ਬੈਲੈਂਸ ਕਰਕੇ ਜ਼ਿੰਦਗੀ, ਗੁਰਮਤ ਇਹੋ ਹੀ ਤਾਂ ਸਿਖਾਉਂਦੀ ਹੈ। ਅੱਜ ਪਰੇਸ਼ਾਨੀਆਂ ਵਧੀਆਂ ਕਿਉਂ ਨੇ ਬੰਦੇ ਦੀਆਂ? ਭਲਾ ਲੋੜਾਂ ਵਧਾਈ ਜਾ ਰਿਹਾ ਮਗਰ ਇਹ ਥੋੜਾਂ ਵੱਧਦੀਆਂ ਜਾਂਦੀਆਂ ਨੇ, ਫਿਰ BP, ਫਿਰ ਬਲੱਡ ਪ੍ਰੈਸ਼ਰ, ਫਿਰ ਸ਼ੂਗਰ, ਇਹਦੀਆਂ ਬਿਮਾਰੀਆਂ ਨੇ ਮਨੁੱਖ ਨੂੰ ਘੇਰਿਆ ਹੀ ਕਿਉਂ ਹੈ? ਰੋਟੀ ਖਾ ਕੇ ਖੁਸ਼ ਨਹੀਂ ਹੁੰਦਾ, ਸੋਚੀ ਜਾਂਦਾ, ਫਿਰ ਮੁੜ ਕੇ ਰਾਮਦੇਵ ਦੇ ਕੈਂਪ ਲਵਾਉਣੇ ਪੈਂਦੇ ਨੇ, ਹਾ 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 ਕਰਕੇ ਪਾਰਕ ਦੱਸਣਾ ਪੈਂਦਾ। ਇੰਝ ਹੋ ਰਿਹਾ, ਮੈਂ ਕਲਕੱਤੇ ਗਿਆ ਤੇ ਉੱਥੇ ਸਿੱਖ ਸਾਡੇ ਪੰਜਾਬੀ ਪਾਰਕ 'ਚ ਬਹਿ ਕੇ ਫੁੱਲਾਂ ਵਾਲੇ ਵੇਖ ਕੇ ਹੱਸਣ, ਮੈਂ ਕਿਹਾ ਵਿਚਾਰੇ ਉਹ ਜਿਹੜੇ ਘਰ ਨਹੀਂ ਹੱਸਦੇ, ਘਰ ਰੋਂਦੇ ਨੇ ਵਿਚਾਰੇ, ਫਿਰ ਫੁੱਲਾਂ ਵਾਲੇ ਵੇਖ ਕੇ ਹਾ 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 ਕਰਦੇ ਨੇ। ਕਿਹਾ ਤਮਾਸ਼ਾ ਨਾਨਕ ਭਗਤਾਂ, ਗੁਰਮਤਿ ਸਿੱਖ ਤੂੰ ਤੱਤੀ ਤਵੀ ਤੇ ਵੀ ਹੱਸੇਗਾ, ਗੁਰਮਤਿ ਸਿੱਖ ਆਰੇ ਥੱਲੇ ਵੀ ਹਾਸਾ ਆਏਗਾ ਤੇ, ਗੁਰਮਤਿ ਸਿੱਖ ਬੱਚੇ ਦੇ ਟੁਕੜੇ ਕਰਵਾ ਕੇ ਵੀ ਮਾਂ ਦੇ ਚਿਹਰੇ ਤੇ ਕੋਈ ਵੀ ਘਬਰਾਹਟ ਨਹੀਂ ਹੋਏਗੀ। 4 ਪੈਰ ਦਿਨ ਸੁੱਖਾਂ ਦਾ ਬਤੀਤ ਹੋਇਆ, 4 ਪੈਰ ਰਹਿਣ ਆਈ ਸੁੱਖ ਦੀ ਬਤੀਤ ਕਰਨੀ ਅਰਦਾਸ ਸਿੱਖ ਦੀ ਹੋਏਗੀ। ਵੱਡਾ ਘੱਲੂਘਾਰ ਹੈ ਜਦੋਂ 1765 ਵਿੱਚ ਵਾਪਰਿਆ, 30 ਤੋਂ 35 ਹਜ਼ਾਰ ਸਿੱਖ ਇੱਕੇ ਦਿਨ ਸ਼ਹੀਦ ਕੀਤਾ ਗਿਆ। ਜਦੋਂ ਸ਼ਾਮਾਂ ਨੂੰ ਸਿੱਖਾਂ ਬਚਦਿਆਂ ਨੇ ਅਰਦਾਸ ਕੀਤੀ, ਦਾਤਾ ਤੁਹਾਨੂੰ ਚੜ੍ਹਦੀ ਕਲਾ 'ਚ ਬਖਸ਼ੀ, ਦਿਨ ਤੇਰੇ ਪਾਣੀ 'ਚ ਬਤੀਤ ਹੋਇਆ ਹੈ। ਮਨ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਸਨ, ਮਨ ਦੇ ਵਿਕਾਸ ਦੀ ਨਿਸ਼ਾਨੀ ਸਨ। ਅੱਜ ਕਿੱਥੇ ਚਲਾ ਗਿਆ ਖੇੜਾ, ਕਿੱਥੇ ਚਲਾ ਗਿਆ ਜੀ ਉਹ ਸਿੱਖ ਜਿਹੜਾ ਬੱਚੇ ਦੇ ਟੁਕੜੇ ਕਰਵਾ ਕੇ ਗਲ ਵਿੱਚ ਪਵਾ ਕੇ ਵੀ ਉਲਾਮਾ ਨਹੀਂ ਦਿੰਦਾ, ਮੈਨੂੰ ਜੋਬ ਟਾਈਮ ਸਿਰ ਨਾ ਮਿਲੇ? ਮੈਂ ਕਹਿੰਦਾ ਗੱਲ ਨਹੀਂ ਬਣਦੀ, ਕੁਝ ਹੋਰ ਜਾਣਾ ਪੈਣਾ, ਕਿਸੇ ਜੋਤਸ਼ੀ ਪਾਂਧੇ ਦਾ ਆਸਰਾ ਲੈਣਾ ਪੈਣਾ, ਕਿਸੇ ਪੰਡਿਤ ਕੋਲੋਂ ਟੇਵਾ ਲਵਾਉਣਾ ਪੈਣਾ, ਫਿਰ ਜਾ ਕੇ ਗੱਲ ਬਣੇਗੀ। ਕਿੱਥੇ ਚਲੇ ਗਏ ਜੀ ਅਸੀਂ, ਕਿਸ ਦੁਨੀਆਂ ਵਿੱਚ ਗਵਾਚ ਗਏ? ਗੁਰਮਤ ਨੇ ਇਹੋ ਜ਼ਿੰਦਗੀ ਜਿਉਣੀ ਸਿਖਾਈ। ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮੇਰਾ ਦੁਨੀਆਂ ਨਾਲ ਪੂਰਾ ਸੂਤਰ ਹੈ, ਬਾਹਰ ਸੂਤ ਸਗਲ ਸਿਉ ਮੌਲਾ, ਮੇਰਾ ਦੁਨੀਆਂ ਨਾਲ ਪੂਰਾ ਸੂਤਰ ਹੈ, ਪਰ ਅਲਿਪਤ ਰਹੋ ਜੈਸੇ ਜਲ ਮੇ ਕੌਲਾ। ਸਾਚ ਨਾਮ ਮੇਰਾ ਮਨ ਲਾਗਾ, ਸੱਚ ਨਾਮ ਦੇ ਨਾਲ ਮੇਰਾ ਮਨ ਲੱਗ ਗਿਆ। ਲੋਕਨ ਸਿਉ ਮੇਰਾ ਥਾ ਥਾ ਬਾਗਾ, ਲੋਕਾਂ ਨਾਲ ਮੇਰਾ ਠਹਿਗਾ ਜੱਪਾ, ਮੇਨ ਧਿਆਨ ਮੇਰਾ ਸੱਚੇ ਨਾਲ ਲੱਗਾ। ਪਰ ਸਾਡਾ ਉਲਟ ਹੈ, ਸਾਡਾ ਮੇਨ ਧਿਆਨ ਦੁਨੀਆਂ ਨਾਲ, ਗੁਰੂ ਤੇ ਰੱਬ ਨਾਲ ਉਹਨਾਂ ਕਿ ਜਿੰਨੀ ਕੁ ਮੈਨੂੰ ਜ਼ਰੂਰਤ ਪੈਂਦੀ ਹੈ, ਜਿੰਨੀ ਕੁ ਲੋੜ ਪੈਂਦੀ। ਕਦੀ ਘਰ 'ਚ ਵੇਖਣਾ ਤੁਸੀਂ, ਜਿੱਦਾਂ ਬੱਚਿਆਂ ਨੂੰ ਜ਼ਰੂਰਤ ਹੁੰਦੀ ਨਾ ਕਿਸੇ ਗੇਮ ਦੀ, ਕਿਸੇ ਖੇਡਣ ਵਾਲੀ ਚੀਜ਼ ਦੀ, ਤਾਂ ਆਪੇ ਮੰਮੀ ਵਾਸਤੇ ਕਿਸੇ 'ਚੋਂ ਪਾਣੀ ਲੈ ਕੇ ਆ ਜਾਣਗੇ, ਆਪੇ ਡੈਡੀ ਦੇ ਲਾਗੇ ਲਾਗੇ ਤੁਰੇ ਫਿਰਨਗੇ, ਆਪੇ ਡੈਡੀ ਨੂੰ ਲੱਭ ਲੱਭ ਕੇ ਚੀਜ਼ਾਂ ਫੜੋਗੇ, ਡੈਡੀ ਤੁਹਾਡਾ ਮੋਬਾਈਲ ਆ, ਪੈਨ ਤੁਹਾਡਾ, ਅਤੇ ਡੈਡੀ ਵੀ ਸਿਆਣਾ, ਉਹਨੂੰ ਪਤਾ ਤਾਂ ਲੱਗ ਹੀ ਜਾਂਦਾ ਵੀ ਇਹ ਕੰਮ ਤਾਂ ਮੈਂ ਵੀ ਕਰਦਾ ਰਿਹਾ ਬਾਪੂ ਆਪਣੇ ਨਾਲ। ਗ੍ਰਿਸ਼ਤੀ ਬੰਦਾ ਹੀ ਸਿੱਖਦਾ ਜੀ। ਹੁਣ ਜਿਹੜਾ ਤਿਆਗੀ ਹੈ, ਜਿਹੜਾ ਵਿਆਹ ਹੀ ਚੇਲਿਆਂ ਨਾਲ ਪਿਆ, ਉਹਨੂੰ ਵੀ ਪਤਾ ਕਿਸੇ ਦੀਆਂ ਲੋੜਾਂ ਕੀ ਹੁੰਦੀਆਂ ਨੇ। ਗ੍ਰਿਸ਼ਤੀ ਨੂੰ ਪਤਾ ਹੁੰਦਾ ਹੈ ਕਿ ਇੱਦਾਂ ਮੇਰਾ ਪੁੱਤ ਮੰਗਦਾ, ਮੈਂ ਵੀ ਬਾਪੂ ਨੂੰ ਤੰਗ ਕਰਦਾ ਹੁੰਦਾ ਸੀ। ਕਿੰਨੀ ਪ੍ਰਧਾਨਤਾ ਹੈ ਜੀ, ਸਗਲ ਧਰਮ ਹੈ, ਗ੍ਰਿਸ਼ਤ ਪ੍ਰਧਾਨ ਹੈ, ਜ਼ਿੰਮੇਵਾਰੀ ਹੈ। ਹੁਣ ਬੱਚੇ ਨੂੰ ਲਾਗੇ ਲਾਗੇ ਤੁਰਿਆ ਫਿਰਦਿਆਂ ਮਾਂ ਬਾਪ ਨੇ ਅੰਦਾਜ਼ਾ ਲਾ ਲਿਆ, ਅਤੇ ਨਾਲੇ ਵੀ ਕਹਿਤਾ ਪੁੱਤ ਵੇਖ ਲਾ ਧੀਏ, ਅੱਜ ਤੈਨੂੰ ਲੋੜ ਹੈ, ਆਪੇ ਪਾਣੀ ਲੈ ਕੇ ਆਈ ਹੈ ਤੂੰ, ਤੂੰ ਆਪੇ ਚੀਜ਼ਾਂ ਲੱਭ ਲੱਭ ਫੜਾਉਣਾ ਮੈਨੂੰ। ਪਰ ਜਦੋਂ ਕਿਤੇ ਤੇਰੀ ਲੋੜ ਨਹੀਂ ਨਾ ਹੁੰਦੀ, ਅਸੀਂ ਤੈਨੂੰ ਕਹਿੰਦੇ ਵੀ ਸਾਡੀ ਹੈਲਪ ਕਰ, ਤੂੰ ਕਰਦਾ ਨਹੀਂ, ਸਾਡੀ ਕੋਈ ਮਦਦ ਨਹੀਂ ਕਰਦੀ ਤੂੰ। ਹੁਣ ਬੱਚੇ ਨੂੰ ਪਤਾ ਵੀ ਕੰਮ ਹੈਗਾ, ਤਾਂ ਹੀ ਲਾਗੇ ਲਾਗੇ ਤੁਰਿਆ ਫਿਰਦਾ, ਅਤੇ ਅੱਗੇ ਉਹ ਬੱਚਾ ਸਵਾਲ ਕਰਦਾ ਫਿਰ, ਮਾਂ ਠੀਕ ਹੈ ਮੈਂ ਕੰਮ ਕਰਕੇ ਤੁਹਾਡੀ ਸੇਵਾ ਕਰਦਾ, ਕਰਦੇ ਹੋ ਤੁਸੀਂ ਵੀ? ਹੋ ਮਾਂ ਕਹਿੰਦੀ ਉਹ ਕਿਵੇਂ? ਮੰਮੀ ਦੱਸੋ, ਜਦੋਂ ਤੁਹਾਨੂੰ ਜੋਬ ਨਹੀਂ ਮਿਲਦੀ, ਤੁਸੀਂ ਸਵੇਰੇ ਉੱਠ ਕੇ ਪਾਠ ਕਰਦੇ ਜੇ ਨਾ, ਗੁਰਦੁਆਰੇ ਵੀ ਜਾਂਦੇ ਹੋ, ਪਾਣੀ ਵੀ ਫੜਦੇ ਹੋ, ਜਦੋਂ ਥੋੜ੍ਹਾ ਜਿਹਾ ਕੰਮ ਜ਼ਿਆਦਾ ਚੱਲਣ ਲੱਗ ਪੈਂਦਾ, ਫਿਰ ਕਦੀ ਕਦੀ ਤਾਂ ਕੰਮ ਆ ਜਾਂਦਾ। ਅੱਜ 40-40 ਦਿਨਾਂ ਦੇ ਸ਼ਬਦ ਹੁੰਦੇ ਨੇ ਬਾਬੇ, ਕੀ ਹੁੰਦਾ ਭਲਾ? 40 ਦਿਨ ਪੜ੍ਹਨਾ, ਬਾਣੀ ਪੜ੍ਹਨੀ ਹੈ। ਜੇ ਪੁੱਤਰ ਹੋ ਗਿਆ, ਫਿਰ ਗੁੜਕਾ ਪੋਥੀ ਗੁਰਦੁਆਰੇ ਰੱਖਾਉਣਾ ਜੀ, ਘਰ ਵੀ ਰੱਖਿਆ ਜਾਂਦਾ ਸਾਡੇ ਕੋਲ। ਕੰਮ ਹੈ ਨਾ,
ਕਬੀਰ ਨੂੰ, ਕਬੀਰ ਕਾਮ ਪਰੇ ਹਰ ਸਿਮਰੀਏ, ਕਾਮ ਪਰੇ ਹਰ ਸਿਮਰੀਏ, ਐਸਾ ਸਿਮਰੋ ਨਿਤ। ਕੰਮ ਪੈਣ ਤੇ ਯਾਦ ਕਰਦਾ, ਬਿਨਾਂ ਕੰਮ ਤੋਂ ਯਾਦ ਕਰਕੇ ਵੇਖ ਆਪਣੇ ਬਾਪੂ ਨੂੰ, ਬਿਨਾਂ ਕੰਮ ਕੀ ਹੋਏਗਾ ਮਹਾਰਾਜ? ਕਹਿੰਦੇ ਆ ਹੋਏਗਾ, ਅਮਰਾਪੁਰ ਪਾਸਾ ਕਰੋ, ਤੁਸੀਂ ਜਿਉਂਦੇ ਸਵਰਗ ਦੇ ਵਾਸੀ ਬਣ ਜਾਓਗੇ। ਲੋਕੀ ਮਰਨ ਤੋਂ ਬਾਅਦ ਵੈਕੁੰਠ ਜਾਂਦੇ ਹਨ, ਲੋਕੀ ਮਰਨ ਤੋਂ ਬਾਅਦ ਸਵਰਗ ਜਾਂਦੇ ਆ, ਤੁਸੀਂ ਜਿਉਂਦੇ ਸਵਰਗ 'ਚ ਪਹੁੰਚ ਜਾਓਗੇ। ਜੇ ਤੈਨੂੰ ਘਰ 'ਚ ਜ਼ਿੰਦਗੀ ਸਹੀ ਜਿਉਣੀ ਆਉਂਦੀ ਹੈ ਨਾ, ਤੇ ਤੇਰਾ ਘਰ ਸਵਰਗ ਹੈ, ਵੈਕੁੰਠ ਹੈ। ਜਿਹਨਾਂ ਨੂੰ ਘਰੇ ਜ਼ਿੰਦਗੀ ਜਿਉਣੀ ਆਉਂਦੀ ਹੋਵੇ ਨਾ, ਉਹ ਭਾਵੇਂ ਉਹਨਾਂ ਨੇ ਲੱਖਾਂ ਦਾ ਕਰਜ਼ਾ ਬਾਹਰ ਦੇਣਾ ਹੋਵੇ, ਪਰ ਜਦੋਂ ਘਰ ਆ ਜਾਂਦੇ ਨੇ, ਆਪਣੇ ਪਰਿਵਾਰ ਵੱਲ ਵੇਖ ਕੇ, ਟੱਬਰ ਵੱਲ ਵੇਖ ਕੇ, ਬੱਚਿਆਂ ਪੁੱਤਰਾਂ ਧੀਆਂ ਵੱਲ ਵੇਖ ਕੇ, ਸਾਰਾ ਥਕੇਵਾਂ ਲੈ ਜਾਂਦਾ ਉਹਨਾਂ ਦਾ। ਅਤੇ ਜਿੱਥੇ ਬੰਦੇ ਨੇ ਬਾਹਰ ਵੀ ਇੰਨਾ ਕੁਝ ਦੇਣਾ ਹੋਵੇ, ਲੜਾਈ ਝਗੜੇ ਤੇ ਘਰ ਆਵੇ, ਆਉਂਦਿਆਂ ਨੂੰ ਕੌਲੀਆਂ ਭਾਂਡੇ ਲੈਂਦਾ, ਹੁਣ ਕਲੇਸ਼ ਹੋਵੇ ਘਰ 'ਚ, ਤਾਂ ਫਿਰ ਬੰਦਾ ਕਹਿੰਦਾ ਕਿਤੇ ਹੋਰ ਬੰਨੇ ਜਾਓ, ਵੀ ਇੱਥੇ ਤਾਂ ਘਰ 'ਚ ਵੀ ਖੁਸ਼ੀ ਨਹੀਂ। ਆਤਮ ਹੱਤਿਆ ਕਰਨ ਲਈ ਕਿਹੜੇ ਲੋਕ ਤਿਆਰ ਹੁੰਦੇ ਨੇ? ਪਰ ਜਿਹੜੇ ਜ਼ਿੰਦਗੀ ਜਿਉਣ ਵਿੱਚ ਫੇਲ ਹੋ ਜਾਂਦੇ ਨੇ, ਬਾਣੀ ਕਹਿੰਦੀ ਹੈ ਵੈਕੁੰਠ ਬਣਾ ਆਪਣੇ ਪਰਿਵਾਰ ਵਿੱਚ ਰਹਿ ਕੇ ਜ਼ਿੰਦਗੀ ਜਿਉਣੀ ਸਿੱਖ। ਤੂੰ ਕਿਤੇ ਗਿਆ ਹੋਵੇ, ਤੈਨੂੰ ਪਤਾ ਹੋਵੇ ਮੈਂ ਆਪਣੇ ਟੱਬਰ ਜਾਣ ਕੇ ਮੇਰਾ ਥਕੇਵਾਂ ਲੈ ਜਾਣਾ, ਮੇਰੇ ਬੱਚੇ ਘਰ ਬੈਠੇ, ਮੇਰੀ ਮਾਤਾ ਘਰ ਬੈਠੀ ਹੈ, ਮੇਰਾ ਪਿਤਾ ਘਰ ਬੈਠਾ, ਮੈਂ ਆਪਣੇ ਪਰਿਵਾਰ ਵਿੱਚ ਬਹਿ ਕੇ ਆਪਣੀ ਸਾਰੀ ਉਦਾਸੀ ਦੂਰ ਕਰ ਲੈਣੀ ਹੈ। ਅਮਰਾਪੁਰ ਬਾਸਾ ਕਰੋ, ਹਰ ਗਿਆ ਬਹੋਰ ਹੈ ਬਿੱਤ। ਬਿੱਤ ਕਹਿੰਦੇ ਨੇ ਖਜ਼ਾਨੇ ਨੂੰ, ਜਿਹੜਾ ਖਜ਼ਾਨਾ ਤੇਰੇ ਘਰ ਚੋਂ ਦੈਵੀ ਗੁਣਾਂ ਦਾ ਗਵਾਚ ਗਿਆ ਨਾ, ਤੂੰ ਬਿਨਾਂ ਕੰਮ ਤੋਂ ਰੱਬ ਨੂੰ ਯਾਦ ਕਰਕੇ ਵੇਖ, ਉਹ ਖਜ਼ਾਨਾ ਤੇਰੇ ਘਰ 'ਚ ਆ ਜਾਣਾ। ਕਬੀਰ ਕੰਮ ਪਰ ਹਰ ਸਿਮਰੀਏ, ਐਸਾ ਸਿਮਰੋ ਨਿਤ, ਅਮਰਾਪੁਰ ਪਾਸਾ ਕਰੋ, ਹਰ ਗਿਆ ਬਹੋਰੇ ਬਿੱਤ। ਬਹੋਰੇ ਦਾ ਅਰਥ ਹੈ ਬੋਲਣੇ ਦਾ, ਉਸ ਖਜ਼ਾਨੇ ਨੂੰ ਬਿੱਤ ਕਹਿੰਦੇ ਖਜ਼ਾਨੇ ਨੂੰ। ਸਾਚ ਨਾਮ ਮੇਰਾ ਮਨ ਲਾਗਾ, ਲੋਕਨ ਸਿਓ ਮੇਰਾ ਠਾ ਠਾ ਬਾਗਾ, ਲੋਕਾਂ ਨਾਲ ਤੇ ਮੇਰਾ ਠਈਆ ਠੱਪਾ, ਮੇਨ ਧਿਆਨ ਮੇਰਾ ਸੱਚੇ ਨਾਲ ਲੱਗਾ। ਪ੍ਰਭ ਸਿਓ ਲਾਗ ਰਹੇ ਹੋ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧਨ ਹਮਾਰਾ ਮੀਤ ਔਖੀ ਘੜੀ। ਮੇਰਾ ਧਿਆਨ ਤਾਂ ਧਿਆਨ ਇਹਦੇ ਨਾਲ ਲੱਗਦਾ, ਇਹਦਾ ਬਿਰਧ ਬੜਾ ਉੱਚਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਧ ਸੰਭਾਲੇ। ਉਹ ਆਪਣਾ ਜਦੋਂ ਵੀ ਇਨਸਾਫ ਕਰਦਾ, ਸੁਭਾਅ ਆਪਣੇ ਵੇਖਦਾ, ਆਪਣਾ ਬਿਰਧ ਸੰਭਾਲੇ, ਹੱਥ ਦੇ ਰੱਖੇ ਆਪਣੇ ਕੋ, ਸਾਸ ਸਾਸ ਪ੍ਰਤ ਪਾਲੇ। ਸਾਚ ਨਾਮ ਮੇਰਾ ਮਨ ਲਾਗਾ, ਲੋਕਨ ਸਿਓ ਮੇਰਾ ਠਾਠਾ ਬਾਗਾ, ਮੁਖ ਕੀ ਬਾਤ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਮੁਖ ਸਾਰੇ ਨਾਲ ਗੱਲਾਂ ਕਰਦਾ, ਮੁਖ ਕੀ ਬਾਤ ਸਕਲ ਸਿਓ ਕਰਤਾ, ਮੁਖੋਂ ਮੈਂ ਸਾਰਿਆਂ ਨਾਲ ਗੱਲਾਂ ਕਰਦਾ, ਕੰਨਾਂ ਨਾਲ ਮੈਂ ਸਾਰਿਆਂ ਦੀ ਸੁਣਦਾ, ਪਰ ਜੀ ਸੰਗ ਦਿਲ ਜਿਹੜਾ ਮੇਰਾ ਪ੍ਰਭੂ ਨਾਲ ਜੁੜਿਆ ਹੋਇਆ।